इस ਭੁੰਡੀ की उडारी की कीमत तुम क्या जानो रमेश बाबू। ਇਸ ਭੁੰਡੀ ਦੀ ਉਡਾਰੀ ਦੀ ਕੀਮਤ 95 ਤੋਂ ਪਹਿਲਾਂ ਜਨਮਾਂ ਨੂੰ ਪੁੱਛ ਕੇ ਵੇਖੋ, ਜਿਨ੍ਹਾਂ ਨੂੰ ਆਪਣੇ ਦਿੱਤੇ ਹੋਏ ਫਾਈਨਲ ਪੇਪਰਾਂ ਤੋਂ ਜ਼ਿਆਦਾ ਵਿਸ਼ਵਾਸ ਇਸ ਭੁੰਡੀ ਦੀ ਉਡਾਰੀ ਤੇ ਹੁੰਦਾ। ਜੇ ਤਾਂ ਇਹ ਭੁੰਡੀ ਉਡਾਰੀ ਮਾਰ ਜਾਂਦੀ ਤਾਂ ਸਮਝੋ ਪਾਸ, ਪਰ ਜੇ ਇਹ ਭੁੰਡੀ ਉਂਗਲ ਦੇ ਸਿਰੇ ਤੇ ਜਾ ਕੇ ਨਖਰੇ ਜੇ ਕਰਦੀ ਤਾਂ ਸਮਝੋ ਕੰਮ ਖਰਾਬ ਜਿਹਾ ਹੀ ਆ ਪਾਸ ਹੋਣ ਵਾਲਾ। ਅੱਜ ਕੱਲ ਜਨਵਰੀ ਵਿੱਚ ਹੀ ਫਾਈਨਲ ਪੇਪਰ ਦੇ ਕੇ ਫਰਵਰੀ 'ਚ ਅਗਲੀ ਕਲਾਸ 'ਚ ਬਹਿਣ ਵਾਲਿਓ, ਕਦੀ ਆਪਣੇ ਮਾਪਿਓ, ਚਾਚੀਆਂ, ਚਾਚੇ, ਮਾਮੇ, ਭੂਆ, ਫੁੱਫੜ, ਮਾਸੀਆਂ ਨੂੰ ਪੁੱਛ ਕੇ ਵੇਖਿਓ 31 ਮਾਰਚ ਦੱਸੂ ਕੋਈ ਰੋਊ ਤੇ ਕੋਈ ਹੱਸੂ ਦਾ ਇਤਿਹਾਸ ਕੀ ਹੈ। ਜਿਹਨੂੰ ਇਸ ਭੁੰਡੀ ਅਤੇ 31 ਮਾਰਚ ਦਾ ਇਤਿਹਾਸ ਪਤਾ ਉਹ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰੇ।